ਸਰਣਾ ਮੈ ਗੋਲੂ ਰੋਈ ਲਬੜੰਬਾ ਤਾਂ ਸੁਣੀਓ ਘਰ ਕੀ ਜ਼ਿੰਮੇਦਾਰੀ ਉਮਰ ਤੈ ਪਹਿਲਾ ਮਜ਼ਦੂਰੀ ਕਰਵਾ ਕੇ ਬਾਲਕ ਕਾ ਖੂਨ ਚੂਸ ਲੇ ਵਹ ਜਦੋਂ ਰੱਪਿਆ ਦੇਲੀ ਨਾ ਹੋ ਤੋ ਖਾਸ ਤੇ ਖਾਸ ਰਿਸ਼ਤਾ ਵੀ ਟੇਮ ਤਪਹਿਲਾ ਟੁੱਟ ਲੇ ਵਹ ਹੈ ਜੋ ਛੋਰੀ ਇੱਕ ਦੇ 10 ਵਜੇ ਉੱਠਾ ਕਰਦੀ ਆਜ ਵਾ ਕਾਮ ਕੇ ਚੱਕਰ ਮੈਂ 5 ਵਜੇ ਉੱਠ ਲੇ ਵਹ ਅਰ ਯੋ ਤੋ ਮਾਰੇ ਮਾਪਾਪ ਦਾ ਵਿਸ਼ਵਾਸ ਹੈ ਮਾਰੀ ਮਿਹਨਤ ਪੈ ਜੋ ਅਮਨੇ ਕਾਮਯਾਬੀ ਕਾ ਰੁਕ ਦੇ ਵਹ ਅਰ ਯਾ ਗਰੀਬੀ ਹੈ ਭਾਈ ਸਾਹਿਬ ਜੋ ਇਨਸਾਨ ਨੇ ਸਭ ਤਗਣਾ ਦੁੱਖ ਦੇ ਵਹ ਅਰ ਤੇਰੇ ਘਰ ਕੀ ਜ਼ਿੰਮੇਦਾਰੀ ਤੰਨਾ ਠਾਣੀ ਏ ਛੋਰੀ ਯਾ ਬਾਤ ਉਪਰ ਆਲਾ ਪਹਿਲਾ ਹੀ ਲਿਖ ਗਿਆ ਅਰ ਮੇਰਾ ਬਚਪਨ ਵੀ ਉਸ ਦੌਰ ਤਬ ਇਤਿਆ ਜਨਾਬ ਇੱਕ ਖਿਡੌਣਾ ਪਸੰਦ ਆਇਆ ਜਬ ਤੱਕ ਰੁਪਏ ਜੋੜੇ ਖਿਡੌਣਾ बिक ਗਿਆ بات پہ اوقات کی بات کرے پھر وہ خاص یار نہیں ہویا کرے کلوز فرینڈ میں لاک سٹوری پیار جتاوے پھر وہ سچا دلدار نہیں ہویا کرے چچا تاؤ مامما بوہ کتنا ایج دکھا لو پر اپنے گھر جیسا کتے پریوار نہیں ہویا کرے اور جس نا انار اے بی سی ڈی کچھ نہ اتا ہو پر گھر کی ذمہ داری اٹھالے پھر وہ شخص کدے گوار نہیں ہویا کرے کُکر کے دھوم اپنے دیس نا مان मन सीता बर्गी छोरिया पे भी लोग दाग लाते देखे हैं प्यार के नाम पे मने इसे जारर दरिंदे भी फेटे करता का तो के कहना मेरे भाई मन टूटे रोड़ा पे भी बालक सोते देखे हैं अरीब तो लोग गांव में इंसानियत का एक कण भी नहीं रहा मन नशे में दूत बाप के बालक रोटिया खातर रोते देखे हैं मानो मेरे भाई पर संगत का असर दिमाग पर जरूर आवे है जार मानस धोरा बैठ के बेशक जारी ना मारे पर वो दो बात जारी की जरूर सिखावे है और माड़े टेमर गरीबी के हालात देख काज काल और कोई हर किसे का फायदा ठावे है अरीब तो ये इने भी सच्चाई नहीं मेरे भाई बस वो ही दिखावे जो तू खुद देखना चावे जिसने बिना हथियार उठाए अपने बोल पर मानस मरवा रखे हैं ਉਸੇ ਸ਼ਾਇਰੀ ਪੱਬੀ ਤੂੰ ਕੇ ਜ਼ੋਰ ਕਰੇਗਾ ਅਰ ਜੋ ਛੋਰੀ ਕਦੇ ਖੁਦ ਪੈਦਾਨ ਨਹੀਂ ਦੇਤੀ ਮੇਰੇ ਭਾਈ ਫਿਰ ਤੂੰ ਵੀ ਉਸਨੇ ਕੇ ਇਗਨੋਰ ਕਰੇਗਾ ਅਰ ਚਿਹਰੇ ਇਤਨੇ ਪੜ ਰੱਖੇ ਹੈ ਲੱडले ਸਾਥ ਨਹੀਂ ਬਣ ਕੀ ਤੋ ਛੋੜ ਇੱਕ ਸੈਕਿੰਡ ਮੈਂ ਬਤਾ ਸਕੂ ਇਹ ਦਿਖਾਵਾ ਕਿਤਨਾ ਹੋਰ ਕਰੇਗਾ ਹਜ਼ਾਰ ਵਾਦੇ ਕਰਕੇ ਆਪਣੀ ਜ਼ੁਬਾਨ ਤੋ ਮੁਕਰ ਗਿਆ ਇਨਸਾਨ ਤੂੰ ਆਛਾ ਕੋਨਿਆ ਇਕ ਤਬੜਕੇ ਇਕ ਝੂਠ ਬੋਲੇ ਤਨ ਮੇਰੇ ਅੱਗੇ ਇਬਲਾਗ ਤਾ ਤੂੰ ਸਾਚਾ ਕੋਨਿਆ ਦੇਖਿਆ ਮਾਸੂਮ ਸੀ ਛੋਰੀ ਤਨ ਖੂਨ ਕੇ ਆਸੂ ਰਵਾਈ ਹੈ ਔਰ ਮੈਂ ਵੀ ਬਿੱਤਰ ਤਾ ਟੂਟ ਰਿਆ ਹੂੰ ਤਨ ਖੁਦ ਲੋਗਾ ਮੈਂ ਆਪਣੀ ਅਫਵਾ ਫੈਲਾਈ ਹੈ ਕਦੇ ਇਕ ਰੁਪਿਆ ਨਹੀਂ ਲੀਆ ਤੇਰੇ ਪੈ ਫਿਰ ਵੀ ਲੋਗਾ ਆ ਗਏ ਪੈਸਾ ਕੀ ਭੁਖੀ ਬਤਾਵੇ ਮਨੇ ਬੇਰਾਤ ਨੇ ਵੀ ਹੈ ਕਿ ਮੈਂ ਦਨ ਦੌਲਤ ਕੀ ਲਾੜੀ ਨਾ ਥੀ ਮੇਰੇ ਅੱਗੇ ਮਨਦੀਵੀ ਦੇਵੀ ਅਰ ਪਿੱਠ ਪਿੱਛੇ ਮਨ ਬਜਾਰੂ ਕਵੇ ਯਾਰ ਮੈਂ ਇਤਨੀ ਵੀ ਮਾੜੀ ਨਾ ਥੀ ਯਾਨੀ ਉਮਰ ਬਾਲਕ ਬੁੱਧੀ ਗਲਤੀ ਕਰ ਬੈਠੀ ਪਰ ਤਨੈ ਤੋਂ ਬੇਰਾ ਥਾ ਨਾ ਕਿ ਤੇਰੇ ਸਿਵਾ ਮੇਰਾ ਕੋਈ ਖਾਸ ਕੋਨਿਆ ਅਰ ਤੂ ਲਿਖ ਲਿਖ ਸੈਕੜੋ ਡਾਇਰੀ ਭਰਦੇ ਪਰ ਇੱਕ ਬਾਦ ਗਾਠ ਬੰਦ ਲੈ ਮੇਰੀ ਜਾਨ ਤੇਰੇ ਬਸਕਾ ਲਿਖਣਾ ਇਤਿਹਾਸ ਕੋਨਿਆ